मार बंद करो स्टार्ट कर रेस दे ना थोड़ी अगे करो डाले के पीछे जाने हैं बोर्ड खड़कन गई है घुमा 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 घुमा
ਸਾਰੀਆਂ ਭਰਾ ਇਹ ਵੀ ਸਾਰੀਆਂ ਢਿੱਲੀਆਂ ਬਾਈ ਇੱਕ ਸਹੀ ਹੈ ਇੱਕ ਨੰਬਰ ਬਾਕੀ ਸਾਰੀਆਂ ਢਿੱਲੀਆਂ ਚੱਲ ਹਾਂ ਧੋ ਓਏ ਅੰਦਰੋਂ ਸਾਫ਼ ਕਰ ਮਿੰਟ ਲਾ ਤੇਲ ਪਾ ਕੇ ਸਾਫ਼ ਕਰਕੇ ਪਾਣੀ ਮਾਰ ਲਾ ਉਹ ਭਾਈ ਆ ਦੇਖਿਆ ਕਰੋ ਜੇ ਨਾ ਟੋਚ ਲੱਗਾ ਹੋਵੇ ਮੈਨੂੰ ਦੱਸੋ ਮੈਨੂੰ ਤਾਂ ਦੱਸਣਾ ਹੀ ਹਟ ਜਾਂਦਾ ਜੀ ਟੋਚ ਲਾਉਂਦਾ ਨਾ ਮੈਂ ਦੇਖ ਕੇ मैं पूछ के आ गया तो बाहर निकल गया फिर ठीक है आगे चलो चल ऐसा है ना सफाई लेके आओ ना चल ले के मेरी चौके कैम ले आओ दस्ती शार्ट भी ले लाओ हाँ बहुत चलाना है तो चैन पार्ट ਇਹਦੇ ਵਿੱਚ ਇਹਨੂੰ ਲਿਆ ਕੈਮਰਾ ਦਾ ਚੱਲ ਫੁੱਲ ਚਾਨ ਚੱਲੀ ਹੋ ਗਿਆ ਛੱਡ ਦੇ
ਆ ਫੜ ਚੈਨ ਪਾਉਂਦੇ ਚੈਨ ਫਕੜ ਕੇ ਰੱਖੇਗੀ ਇਹ ਤਾਰ ਫਸਾਤੀ ਇਹ ਹੁਣ ਚੈਨ ਢਿੱਲੀ ਹੋ ਗਈ ਸਹੀ ਹੈ ਲੈ ਹੁਣ ਗਰਾਰੀ ਚਾਬੀ ਚੁੱਕ ਲਓ ਵੱਡੀ चाबी तो उन्हीं की तरह कोई लाइट भेज दूंगा चाबी तो उन्हीं की भाई ए चाबी दो लाइट निकली थी बोली चल चुकी चाबी दे यार खोल लो खोला टाइट कर लो चल लाओ टपड़ को खास हो गए तुम तो नेक आदमी हो भाई और क्या ठीक हो सर तबीयत से ठीक है की कहते की टाइम दो ना की इन्होंने टाइम दो ये आप बंदे अपना ही आना हो ना नहीं ऐसा ही सारा वाली वर्कशॉप से ना तो आपका करेगा बिस्मिल्लाह पानी भाई होने तो ना रेखा मार क्या कटिंग किधर फिक्री ले साउंड जबरदस्त हो गया
ਮੈਂ ਕਿਹਾ ਨਾ ਮੈਂ ਕਿ ਸਰੋ ਖੜੀ ਤਾਂ ਐਵੇਂ ਹੋ ਜਾਏ ਕਿ ਜਿਵੇਂ ਫਲਾਈਟ ਫਨ ਗੱਡੀ ਕਿਉਂਕਿ ਸਾਡਾ ਖੱਬੇ ਹੱਥ ਦਾ पीछा करे ਇਹਦਾ ਕੁਐਸਚਨ ਅਸੀਂ ਮੈਂ ਇਸ ਲਈ ਤਾਂ ਅੱਜ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾ ਰਿਹਾ ਇੱਥੇ ਆਉਣ ਦਾ ਕਿ ਮੈਂ ਕਿ ਮੇਰਾ 1 ਦਿਨ ਲੱਗਿਆ 2 ਦਿਨ ਲੱਗਿਆ ਮੈਂ ਰਹਿ ਨਹੀਂ ਨਹੀਂ ਕੋਈ ਮਸਲਾ ਨਹੀਂ ਸਾਡਾ 2-3 ਘੰਟੇ ਦਾ ਸਹੀ ਹੋ ਗਿਆ ਆ ਪੈਂਟਰ ਗੱਡੀਆਂ ਤੇ ਕਢਾਓ ਯਾਰ ਇਹਨੂੰ ਗੱਡੀ ਨੂੰ ਕੱਢੀਏ ਤੇ ਬਿਲਕੁਲ ਸੰਭਲਸ ਹੋ ਕੋਈ ਸਰ ਇਹ ਜੀ ਹੁਣ ਅਗਰ ਖਾਲੇ ਕਰੈਂਕ ਕਰਦਾ ਫਿਰ ਉਹਦਾ ਤਾਂ ਆਪਣੇ ਕੋਲ ਦੱਸੋ ਕਰਾ ਲਾਂਗੇ ਮੈਂ ਤਾਂ ਤੁਸੀਂ ਕੱਲ ਮੈਨੂੰ ਪ੍ਰੀਮੀਅਮ ਕਰਾ ਲੈਣ ਤਾਂ ਮੈਂ ਉਹ ਸਫਰ ਤੋਂ ਜ਼ਿਆਦਾ ਉਹ ਰਹਿ ਪ੍ਰੀਮੀਅਮ ਦਾ ਕੋਈ ਮਸਲਾ ਹੀ ਨਹੀਂ ਗਾ ਜਦੋਂ ਈਜ਼ੀ ਹੋ ਜਾਵੇ ਸਾਨੂੰ ਦੇ ਦਿਓ ਮੈਂ ਇਨਸ਼ਾਅੱਲਾ 19 ਤਰੀਕ ਨੂੰ ਆਵਾਂਗਾ ਕੋਈ ਤਰ੍ਹਾਂ ਚੱਲੇ ਮੈਂ ਤੁਹਾਨੂੰ ਦੇ ਦਾਂਗਾ ਮਾਮਾ ਦੀ ਗੱਡੀ ਲੈ ਜਾਵਾਂਗਾ ਆਪੇ ਤਾਂ 2-3 ਮਿੰਟ ਮੇਰੇ ਕੋਲ ਕਰ ਲੈ ਸਾਰ ਉਹ ਅਸੀਂ ਤੁਹਾਨੂੰ ਓਕੇ ਕਰਕੇ ਦਾ ਜਦੋਂ ਜੈਸ ਹੋਊਗੀ ਫਿਰ ਤੁਸੀਂ ਜੋ ਕਹਿ ਰਹੇ ਹੋ ਉਹ ਕਰੇਗੀ ਇਨਸ਼ਾਅੱਲਾ ਆਵਤ ਖੜਾ ਹੋ ਜਾ ਬਿਲਕੁਲ ਨਿਕਲ ਗੱਲ निकल जाएगी ਯਾਰ ਔਖੀ ਨਹੀਂ ਮੇਰੇ ਦਾ ਸਾਥ ਜਗ੍ਹਾ ਘੱਟ ਹੈ क्या नहीं कर कौन ਇਦਾਂ ਦੀ ਬਾਤ ਹੈ